गुड इवनिंग माय फ्रेंड्स, माय सेल्फ संजय कुमार बीर, इंटरनेशनल हॉकी प्लेयर। जिदा कि तुसी देख ही रहे हो कि असि अज ग्राउंड दे विच हैगे हां और बहुत अच्छा व्यू हैगा आ। ते काफी चिर तो ही मन दे विच कुछ जिहड़े कहिंदे ना वी ख्यालात सीगे, कुछ क्वेश्चन ऑलवेज अराइज हुंदे सीगे वी फिजिकल फिटनेस जिहड़ी हैगी आ ओह साडी बॉडी लई किन्नी इंपोर्टेंट हैगी आ। और बेशक इह गल्लां ही कई हद तक समझदे वी हैगे आ, बट फिर भी मन किया भी अपने कुछ वैल नोन जिहड़े खिडारी हैगे उन्हां नाल गल्लबात दे बारे कीती जावे और उहदे बारे प्रोपर इनफॉर्मेशन जिहड़ी हैगी लई जावे भी इक जिहड़ी फिजिकल एक्टिविटी हैगी आ उहदा की एडवांटेजेस हैगे आ साडी बॉडी दे उत्ते। मैं जिहड़ा है कि कई चिरां तों इह चीज़ जिहड़ी देखदा आ रिहा, मैं ग्राउंड दे विच अक्सर वॉच करदा रिहा भी साडे जिहड़े कपूरथला शहर दे वैल नोन जिहड़े इंटरनेशनल हॉकी प्लेयर श्री रिपू दमन कुमार सिंह जी पंजाब एंड सिंध बैंक तों, ही इज ए एक्स इंटरनेशनल हॉकी प्लेयर एंड एक्स कोच ऑफ इंडियन मैन हॉकी टीम। बहुत ही उच्चा नाम है जी साडे कपूरथले दा और बड़ा दिल कीता कि अज उन्हां दे नाल कुछ गल्लबात कुछ क्वेश्चनिंग कीती जावे साडी फिजिकल फिटनेस नूं लैके भी ये किन्नी इंपोर्टेंट हैगी आ और इहदा की रोल हैगा आ जिहदे नाल असीं अपनी बॉडी नूं बहुत अच्छा जिन्हों कहते भी वैल डिवेलप कर सकते हैं और की एडवांटेजेस हो सकते हैं। स्पेशली अज जड़ी कोविड की सिचुएशन बनी हुई है जिहदे विच भी सानू बहुत सारिया इनफॉर्मेशन मिलदी भी साडी फिजिकल फिटनेस बहुत अच्छी होनी चाहिए है जिहदे नाल कि साडी जिहड़ी हैगी इम्यूनिटी वो बहुत अच्छी बनी रहे। सो आओ गलबात करते हैं अज रिपू दमन कुमार सिंह वीर होना नाल ते इनफॉर्मेशन लैने आ भी फिजिकल फिटनेस जिहड़ी हैगी आ वह किन्नी क जरूरी हैगी आ। जिदा कि मैं देखदा आ रहा भी वह ग्राउंड दे अंदर रेगुलर डेली ट्रेनिंग करते हैं जिहड़ी कि साडे लई एक बहुत अच्छा बेंचमार्क हैगा आ। तो बाकी गल्लां जिहड़ियां हैगियां मैं सौरभ जी नूं कहूंगा भी असीं उहनां कोल चलदे हां। मैं हुण वी उहनां नूं देख रहा भी देखो सामने साडे ट्रेनिंग करते हैगे आ ते मैं चाहूंगा भी असीं कैमरा उहनां वल करिए ते थोड़ी जी गल्लबात उहनां नाल करदे हां। भाजी आओ जी सौरभ जी, होर भाजी किदां ठीक ठाक? बस वधिया जी। हांजी गल्लबात करन नूं अज मन कीता और इस तौर ते असीं मैं अपने कलीग सौरभ होणा ने इही गल कर रहा सीगा वी फिजिकल फिटनेस जिहड़ी हैगी आ ओह किन्नी कु जरूरी हो सकदी आ साडे वास्ते। मैं काफी चिरां तों इस ग्राउंड दे नाल जुड़िया भी होया जी और मैं चाहुंदा सीगा वी कुछ क्वेश्चन आंसर तुहाडे नाल शेयर कीते जाण जिहदा कि शायद आउण वाले वक्त साडे खिडारियां नाल भी और बहुत अच्छी इनफॉर्मेशन जिहड़ी हैगी आ ओह पास आउट हो सकदी आ। तुसीं अपना एक्टिव स्पोर्ट्स करियर जिहड़ा हैगा आ बहुत अच्छा दित्ता पंजाब एंड सिंध बैंक नूं भी इंडियन हॉकी टीम नूं भी ते मैं जिथे तक समझदा भी तुसी ग्राउंड दे विच अपनी एक्टिव स्पोर्ट्स पर्सन हुंदिया होया इन्नी अच्छी ट्रेनिंग और इन्नी हार्ड ट्रेनिंग करदे रहे हां, अज जे रेगुलर ट्रेनिंग जिहड़ी इन्नी करदे हां इहदे बारे थोड़ा चानण पाउंगे भी इहदा की मतलब हैगा भी जां तुसी इन्नी फिजिकल वर्क क्यों कर रहे हैगे? मैं तुहानूं दस्सना चाहुंदा भी जदों आदमी एक्टिव स्पोर्ट्स कर रहा हुंदा चाहे ओह किसे भी लैवल ते कर रहा डिस्ट्रिक्ट लैवल तों लै के ओलंपिक लैवल जां इंटरनेशनल लैवल ते भी कर रहा होवे ते उहदी जिहड़ी बॉडी आ ਉਹ ਇੱਕ ਖਿਡਾਰੀ ਦੀ ਜਿਹੜੀ ਬੌਡੀ ਆ ਉਹ ਇੱਕ ਆਮ ਸਧਾਰਨ ਬੰਦੇ ਤੋਂ ਕਿਤੇ ਵਿਸ਼ੇਸ਼ ਤੌਰ ਤੇ ਵੱਖਰੀ ਹੋ ਜਾਂਦੀ ਆ। ਉਹਦਾ ਹਾਰਟ ਦਾ ਸਿਸਟਮ ਵੱਖਰਾ ਹੁੰਦਾ, ਉਹਦਾ ਬਲੱਡ ਸਰਕੂਲੇਸ਼ਨ ਦਾ ਸਿਸਟਮ ਵੱਖਰਾ ਹੁੰਦਾ ਔਰ ਉਹਦਾ ਜਿਹੜਾ ਬਲੱਡ ਸਪਲਾਈ ਆ ਔਰ ਆਕਸੀਜਨ ਲੈਵਲ ਉਹ ਆਮ ਬੰਦੇ ਨੂੰ ਕਿਤੇ ਜ਼ਿਆਦਾ ਹੁੰਦਾ। ਉਹਦੇ ਮਸਲ ਜਿਹੜੇ ਨੇ ਉਹਨਾਂ ਦਾ ਇੱਕ ਖਾਸ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਬਿਲਡ ਅਪ ਹੁੰਦਾ। ਲੇਕਿਨ ਕੀ ਹੁੰਦਾ ਜਦੋਂ ਖਿਡਾਰੀ ਆਪਣਾ ਐਕਟਿਵ ਸਪੋਰਟਸ ਦਾ ਸਾਰਾ ਸਿਸਟਮ ਕਰ ਚੁੱਕਦਾ ਫਿਰ ਵਿਹਲਾ ਹੋ ਜਾਂਦਾ ਫਿਰ ਉਹ ਇਹਨੂੰ ਛੱਡ ਬਹਿੰਦਾ ਕਿ ਉਹ ਨੋਰਮਲ ਲਾਈਫ ਵਿੱਚ ਚਲੇ ਜਾਂਦਾ। ਪਰ ਹੁੰਦਾ ਕੀ ਹੈ ਕਿ ਜਦੋਂ ਉਹ ਨੋਰਮਲ ਚਲੇ ਜਾਂਦਾ ਤੇ ਮੈਂ ਇਹ ਖੁਦ ਵੀ ਮਹਿਸੂਸ ਕੀਤਾ ਕਿ ਉਹ ਫਿਰ ਇੱਕ ਸਧਾਰਨ ਜਿਵੇਂ ਇੱਕ ਪਲੇਅਰ ਤੋਂ ਹਟ ਕੇ ਇੱਕ ਆਮ ਇਨਸਾਨ ਬਣ ਜਾਂਦਾ ਤੇ ਉਹਦੇ ਵਿੱਚ ਉਹ ਇਹ ਹੋ ਜਾਂਦਾ ਕਿ ਉਹਦੀ ਬੌਡੀ ਜਿਹੜੀ ਆ ਉਹਦੀ ਰਿਕੁਆਇਰਮੈਂਟ ਐਕਸਰਸਾਈਜ਼ ਦੀ ਸੀਗੀ ਉਹ ਨਹੀਂ ਉਹ ਕਰਦਾ ਔਰ ਫਿਰ ਉਹ ਜਿਹੜਾ ਹੈਗਾ ਆ ਇੱਕ ਆਮ ਨੋਰਮਲ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੰਦਾ। ਮੈਂ ਆਪਣੀ ਲਾਈਫ ਵਿੱਚ ਇਸ ਚੀਜ਼ ਨੂੰ ਅਨੁਭਵ ਕਰਕੇ ਫਿਰ ਦੇਖਿਆ ਕਿ ਐਕਟਿਵ ਸਪੋਰਟਸਮੈਨ ਨੂੰ ਇਹ ਜ਼ਰੂਰ ਚਾਹੀਦਾ ਹੈ ਕਿ ਉਹ ਜਦੋਂ ਐਕਟਿਵ ਨਹੀਂ ਹੁੰਦਾ ਉਸ ਤੋਂ ਬਾਅਦ ਉਹਨੂੰ ਐਕਸਰਸਾਈਜ਼ ਬਹੁਤ ਜ਼ਰੂਰੀ ਆ। ਇਸੇ ਚੀਜ਼ ਨੂੰ ਮੈਂ ਮੁੱਖ ਰੱਖਦੇ ਹੋਏ ਆਪਣੀ ਡੇਲੀ ਜਿਹੜੀ ਟ੍ਰੇਨਿੰਗ ਹੈ ਉਹ ਰੋਜ਼ ਕਰਦਾ ਹਾਂ ਕਿਉਂਕਿ ਮੈਨੂੰ ਮਹਿਸੂਸ ਹੋ ਰਿਹਾ ਕਿ ਉਸ ਟ੍ਰੇਨਿੰਗ ਦੇ ਕਰਨ ਦੇ ਨਾਲ ਹੀ ਮੈਂ ਜਿਹੜਾ ਬਹੁਤ ਫਿੱਟ ਰਹਿ ਰਿਹਾ ਹਾਂ ਔਰ ਮੇਰੀ ਕੋਸ਼ਿਸ਼ ਵੀ ਇਹ ਆ ਕਿ ਮੈਂ ਇਹ ਡੇਲੀ ਜਿਹੜੀ ਟ੍ਰੇਨਿੰਗ ਨੂੰ ਸਦਾ ਲਈ ਲਾਗੂ ਕਰ ਸਕਾਂ। ਤੁਸੀਂ ਕਾਫੀ ਲੌਂਗ ਸੈਸ਼ਨਸ ਗਰਾਊਂਡ ਦੇ ਵਿੱਚ ਟ੍ਰੇਨਿੰਗ ਕਰਦੇ ਆ ਔਰ ਬੜੀ ਹੀ ਸਪੈਸੀਫਿਕ ਟ੍ਰੇਨਿੰਗ ਜਿੱਦਾਂ ਕਿ ਅਸੀਂ ਆਪਾਂ ਗੱਲ ਕਰਦੇ ਹਾਂ ਸਾਡੀ ਮੋਟਰ ਕੁਆਲਿਟੀਜ਼ ਦੀ ਅਸੀਂ ਸਪੀਡ ਟ੍ਰੇਨਿੰਗ ਆ ਇੰਡੋਰੈਂਸ ਆ ਸਟਰੈਂਥ ਆ ਫਲੈਕਸੀਬਿਲਿਟੀ ਔਰ ਕੋਆਰਡੀਨੇਸ਼ਨ ਤੇ ਤੁਹਾਨੂੰ ਅਸੀਂ ਹਰ ਦਿਨ ਇੱਕ ਡਿਫਰੈਂਟ ਟ੍ਰੇਨਿੰਗ ਕਰਦੇ ਹਾਂ ਦੇਖਿਆ ਔਰ ਜਿਹੜਾ ਕਿ ਮਤਲਬ ਜਿਹਨੂੰ ਕਹਿੰਦੇ ਵੀ ਇੱਕ ਬਹੁਤ ਅੱਛੀ ਔਰ
मतलब स्पेसिफिक ट्रेनिंग है, और ये बारे थोड़ा दसो भी इन लोंग ट्रेनिंग क्यों करते हैं और स्पेसिफिक ट्रेनिंग ही क्यों? देखो ये आ कि जदों असी कोई भी खिलाड़ी चाहे मैं चाहे ए बी सी कोई भी जो खेडदा आ ते विशेषज्ञ जड़े ने जड़े साइंटिस्ट ने स्पोर्ट्स के वो दसदे आ कि एक खिलाड़ी का जड़ा ब्लड सर्कुलेशन है वो करीब करीब अगर एक बहुत अक्यूट वह सैशन लाउंदा ते वो 30 to 40 liters जड़ा ब्लड है ना उहदा उहदे ब्लड सर्कुलेशन दे हिसाब नाल बॉडी च रोटेट हो जाता ਉਹਦੀ ਜਿਹੜੀ ਬਾਡੀ ਆ ਉਹਦੇ ਵਿੱਚ 40 liters ਦੇ ਕਰੀਬ 1.5-2 ਘੰਟੇ ਵਿੱਚ ਰੋਟੇਸ਼ਨ ਹੁੰਦੀ ਹੈ ਬਲੱਡ ਦੀ। 40 liters ਬਲੱਡ ਨਹੀਂ ਹੁੰਦਾ ਉਹਦੇ ਅੰਦਰ ਲੇਕਿਨ ਉਹ ਰੋਟੇਸ਼ਨ ਹੋਣ ਦੇ ਨਾਲ 40 liters ਜਦੋਂ ਹੁੰਦਾ ਹੈ ਤੇ ਉਹਦੀਆਂ ਜਿਹੜੀਆਂ ਫਿਜ਼ੀਕਲ ਵੇਨਸ ਨੇ ਨਾੜੀਆਂ ਨੇ ਹਾਰਟ ਦਾ ਜਿਹੜਾ ਫੰਕਸ਼ਨ ਹੈ ਉਹ ਇੰਨਾ ਤਕੜਾ ਹੁੰਦਾ ਕਿ ਉਹਦੇ ਨਾਲ ਉਸ ਦੇ ਅੰਦਰ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਬਾਡੀ ਦੇ ਵਿੱਚ ਬਿਲਡਅਪ ਔਰ ਤਾਕਤ ਆਈ ਹੋਈ ਹੈ। ਪਰ ਦੇਖਿਆ ਕੀ ਜਾਂਦਾ ਹੈ ਕਿ ਜਦੋਂ ਅਸੀਂ ਛੱਡ ਦਿੰਦੇ ਹਾਂ ਫਿਰ ਉਹ ਜਿਹੜਾ ਸਾਰਾ ਸਿਸਟਮ ਉਹ ਡਿਟੀਰੀਓਰੇਟ ਹੋਣਾ ਸ਼ੁਰੂ ਹੋ ਜਾਂਦਾ, ਹਾਰਟ ਦੀ ਪੰਪਿੰਗ ਘੱਟ ਜਾਂਦੀ ਆ ਔਰ ਬਲੱਡ ਸਪਲਾਈ ਘੱਟ ਜਾਂਦੀ ਆ, ਆਕਸੀਜਨ ਲੈਵਲ ਘੱਟ ਜਾਂਦਾ ਆ, ਬੰਦਾ ਟ੍ਰੇਨਿੰਗ ਤੋਂ ਹਟ ਜਾਂਦਾ, ਫਿਰ ਉਹਨੂੰ ਰੋਗ ਚੁੰਬੜਦੇ ਆ। ਇਸ ਕਰਕੇ ਮੈਂ ਜਿਹੜੀ ਇੱਥੇ ਟ੍ਰੇਨਿੰਗ ਕਰਦਾ ਆ ਉਹ ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਕਿ ਉਹਦੇ ਵਿੱਚ ਇੱਕ ਤਰ੍ਹਾਂ ਦੀ ਟ੍ਰੇਨਿੰਗ ਨਾ ਕੀਤੀ ਜਾਵੇ ਰੋਜ਼। ਕਦੀ ਲੌਂਗ ਰਨਿੰਗ ਆ ਉਹਦਾ ਮਤਲਬ ਹੈ ਕਿ ਤੁਸੀਂ ਆਪਣੀ ਬਾਡੀ ਦਾ ਜਿਹੜਾ ਹਾਰਟ ਰੇਟ ਆ ਉਹਨੂੰ ਸੈਟਲ ਕਰਦੇ ਹੋ, ਕਦੀ ਅਸੀਂ ਸਪੀਡ ਵਰਕ ਕਰਦੇ ਹਾਂ ਜਿਹਦੇ 'ਚ ਅਸੀਂ ਆਪਣੇ ਮਸਲ ਜਿਹੜੇ ਨੇ ਉਹਨਾਂ ਨੂੰ ਟਿਊਨਡ ਕਰਦੇ ਹਾਂ, ਹੋਰ ਕਦੇ ਐਜਿਲਿਟੀ ਵਰਕ ਕਰਦੇ ਹਾਂ। ਐਜਿਲਿਟੀ ਵਰਕ ਇਸ ਲਈ ਕੀਤਾ ਜਾਂਦਾ ਕਿ ਤੁਹਾਡੇ ਜਿਹੜੇ ਛੋਟੇ ਮਸਲ ਆ ਉਹਨਾਂ ਵਿੱਚ ਐਕਸਪਲੋਸਿਵ ਸਟਰੈਂਥ ਜਿਹੜੀ ਆ ਉਹ ਜਾਵੇ ਨਾ, ਕਿਉਂਕਿ ਆਦਮੀ ਦੇ ਅਗਰ ਬਾਡੀ ਵਿੱਚੋਂ ਸਟਰੈਂਥ ਔਰ ਸਟੈਚਿੰਗ ਦੋ ਚੀਜ਼ਾਂ ਨਿਕਲ ਗਈਆਂ ਕਦੀ ਫੇਸ਼ੀਏਸ਼ਨ ਸਟੈਚਿੰਗ ਦਾ ਵੀ ਲਾਈਦਾ ਆ। ਇਸ ਕਰਕੇ ਮੈਂ ਵੱਖਰੇ ਵੱਖਰਾਂ ਦੇ ਤਰ੍ਹਾਂ ਦੇ ਜਿਹੜੇ ਸ਼ਡਿਊਲ ਹੈ ਉਹ ਆਪਣੀ ਟ੍ਰੇਨਿੰਗ 'ਚ ਮਤਲਬ ਐਡ ਕਰਦਾ ਹਾਂ ਤਾਂ ਕਿ ਮੇਰੀ ਜਿਹੜੀ ਫਿਟਨੈਸ ਆ ਇੱਕ ਤਾਂ ਉਹ ਬਣੀ ਰਹੇ, ਇੱਕ ਮੇਰੀ ਟ੍ਰੇਨਿੰਗ ਦਾ ਜਿਹੜਾ ਮੇਰਾ ਮੂਡ ਆ ਉਹ ਵਿੱਚੋਂ ਮੈਂ ਬੋਰ ਨਾ ਹੋ। ਅੱਜ ਡਿਊਟੀਜ਼ ਦੀ ਰਿਸਪੋਂਸੀਬਿਲਟੀ ਆਫਿਸ 'ਚ ਇੱਦਾਂ ਦੀ ਹੋ ਗਈ ਆ ਵੀ ਜਿਹੜੀ ਜੋਬ ਆ 9 to 5 ਕਰਨ ਤੋਂ ਬਾਅਦ ਸ਼ਾਇਦ ਉਹ ਖਿਡਾਰੀ ਆਪਣੀ ਟ੍ਰੇਨਿੰਗ ਨੂੰ ਅਗਾਂਹ ਕੰਟੀਨਿਊ ਨਹੀਂ ਕਰਦੇ। ਕੀ ਤੁਸੀਂ ਸਮਝਦੇ ਆ ਵੀ ਉਹ ਪਲੇਅਰਾਂ ਨੂੰ ਵੀ ਜਿਹੜੇ ਕਿ ਪਹਿਲਾਂ ਐਕਟਿਵ ਸਪੋਰਟਸ ਕਰਦੇ ਰਹੇ ਆ ਅੱਜ ਡਿਊਟੀ ਵਾਈਜ਼ ਨਹੀਂ ਆ ਸਕੇ ਉਹਨਾਂ ਨੂੰ ਵੀ ਗਰਾਊਂਡ 'ਚ ਆ ਕੇ ਟ੍ਰੇਨਿੰਗ ਕਰਨੀ ਚਾਹੀਦੀ ਹੈ? ਬਿਲਕੁਲ ਕਰਨੀ ਚਾਹੀਦੀ ਆ। ਮੈਂ ਤਾਂ ਇਹ ਵਿਸ਼ੇਸ਼ ਤੌਰ ਤੇ ਜਿਹੜੇ ਖਿਡਾਰੀ ਐਕਟਿਵ ਸਪੋਰਟਸ ਕਰ ਚੁੱਕੇ ਨੇ ਔਰ ਕਿਸੇ ਵਜ੍ਹਾ ਕਰਕੇ ਵੀ ਚਾਹੇ ਉਹਨਾਂ ਦੇ ਇੰਜਰੀ ਹੋ ਗਈ ਆ ਉਸ ਕਰਕੇ ਨਹੀਂ ਕਰ ਰਹੇ, ਚਾਹੇ ਉਹਨਾਂ ਨੂੰ ਕੋਈ ਜੋਬ ਦੇ ਵਿੱਚ ਜ਼ਿਆਦਾ ਉਹਨਾਂ ਦਾ ਸਮਾਂ ਜ਼ਿਆਦਾ ਲੱਗਦਾ ਆ, ਜਿਹੜੀਆਂ ਸੀਟਾਂ ਤੇ ਬੈਠੇ ਨੇ ਉੱਥੇ ਸਮਾਂ ਜ਼ਿਆਦਾ ਲੱਗਦਾ ਉਸ ਕਰਕੇ, ਜਾਂ ਉਹਨਾਂ ਨੂੰ ਕੋਈ ਫੈਮਿਲੀ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਰਿਸਪੋਂਸੀਬਿਲਿਟੀਜ਼ ਇੰਨੀਆਂ ਹੋ ਗਈਆਂ ਨੇ ਉਹਦੇ ਵਜ੍ਹਾ ਕਰਕੇ। ਪਰ ਮੈਂ ਇਹ ਸਮਝਦਾ ਕਿ ਜਿਹੜਾ ਖਿਡਾਰੀ ਆ ਅਗਰ ਖੇਡ ਛੱਡ ਜਾਏਗਾ ਤੇ ਉਹ ਫਿਰ ਖਿਡਾਰੀ ਰਹਿੰਦਾ ਹੀ ਨਹੀਂ, ਕਿਉਂਕਿ ਇਹ ਨੇਚਰ ਜਿਹੜੀ ਆ ਇਹ ਸਾਨੂੰ ਚੇਂਜ ਕਰੀ ਜਾਂਦੀ ਆ ਡੇ ਬਾਏ ਡੇ ਇੱਕ ਚੀਜ਼। ਦੂਸਰੀ ਚੀਜ਼ ਇਹ ਆ ਕਿ ਉਹ ਜਿਹੜੇ ਅਸੀਂ ਖਿਡਾਰੀ ਰੋਗ ਲੈ ਚੁੱਕੇ ਹੁੰਦੇ ਨਾ ਸਾਡੇ ਦਿਮਾਗ ਵਿੱਚ ਇੱਕ ਗੱਲ ਹੁੰਦੀ ਕਿ ਅਸੀਂ ਖਿਡਾਰੀ ਹਾਂ, ਪਰੰਤੂ ਉਹ ਇੱਕ ਸਾਈਕੋਲੋਜੀਕਲ ਇਫੈਕਟ ਹੁੰਦਾ ਕਿ ਉਹ ਅਸੀਂ ਕਿਸੇ ਚੀਜ਼ ਨੂੰ ਮੰਨਦੇ ਨਹੀਂ, ਅਸੀਂ ਨੱਠ ਨੱਠ ਕੇ ਕੰਮ ਵੀ ਕਰ ਲੈਂਦੇ ਹਾਂ, ਅਸੀਂ ਆਪਣੀ ਡਾਇਟ ਵੀ ਪੂਰੀ ਖਾਂਦੇ ਹਾਂ ਜਿੱਦਾਂ ਅਸੀਂ ਖੇਡਦੇ ਹੋਏ ਖਾਂਦੇ ਸੀ ਐਕਟਿਵ ਸਪੋਰਟਸ ਕਰਦੇ ਹੋਏ ਉਸੇ ਤਰ੍ਹਾਂ ਅਸੀਂ ਡਾਇਟ ਵੀ ਉਹੀ ਖਾਈ ਜਾ ਰਹੇ ਹਾਂ। ਪਰ ਹੁੰਦਾ ਕੀ ਆ ਕਿ ਸਾਡੀਆਂ ਜਿਹੜੀਆਂ ਕੈਲਰੀਜ਼ ਨੇ ਉਹ ਕਿਤੇ ਬਰਨ ਨਹੀਂ ਹੁੰਦੀਆਂ, ਜੋ ਅਸੀਂ ਡਾਇਟ ਖਾਂਦੇ ਹਾਂ ਉਹ ਫਿਰ ਰੈਕਟ ਰਿਬਾਊਂਡ ਕਰਦੀ ਆ। ਫਿਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਬਹੁਤ ਸਾਰੇ ਮੈਂ ਖਿਡਾਰੀ ਦੇਖੇ ਨੇ ਜਿਨ੍ਹਾਂ ਨੇ ਬਹੁਤ ਐਕਟਿਵ ਸਪੋਰਟਸ ਕੀਤੀ ਸੀ ਫਿਰ ਉਹਨਾਂ ਦੀਆਂ ਬਾਈਪਾਸ ਸਰਜਰੀਆਂ ਵੀ ਹੋਈਆਂ ਨੇ, ਫਿਰ ਕਿਸੇ ਨੂੰ ਡੈਪਟਿਕ ਵੀ ਹੋਏ ਨੇ, ਫਿਰ ਕਿਸੇ ਦੇ ਲਿਵਰ ਡੈਮੇਜ ਹੋਏ ਨੇ, ਕਿਸੇ ਨੂੰ ਕੋਈ ਦਿੱਕਤ ਕਿਸੇ ਨੂੰ ਕੋਈ ਦਿੱਕਤ ਹੋਈ। ਇਸ ਕਰਕੇ ਮੈਂ ਸੁਝਾਅ ਦਿੰਦਾ ਜਿਹੜੇ ਮੇਰੇ ਤੋਂ ਪਹਿਲਾਂ ਖੇਡੇ ਨੇ ਉਹਨਾਂ ਨੂੰ ਵੀ, ਜਿਹੜੇ ਮੇਰੇ ਨਾਲ ਖੇਡੇ ਨੇ ਉਹਨਾਂ ਨੂੰ ਵੀ, ਤੇ ਮੇਰਾ ਆਪਣਾ ਇਸ ਜ਼ਿੰਦਗੀ ਦਾ ਇਹ ਪਰਸਨਲ ਤਜਰਬਾ ਹੈ ਕਿ ਐਕਸਰਸਾਈਜ਼ ਸਾਨੂੰ ਛੱਡਣੀ ਨਹੀਂ ਚਾਹੀਦੀ ਔਰ ਕਰਦੇ ਰਹਿਣਾ ਚਾਹੀਦਾ, ਚਾਹੇ ਸਾਨੂੰ ਬਿਜ਼ੀ ਸ਼ਡਿਊਲ ਹੈ ਉਹਦੇ 'ਚ 45 minutes ਦਾ ਐਕਸਰਸਾਈਜ਼ ਜ਼ਰੂਰ ਲਾਉਣਾ ਚਾਹੀਦਾ। ਇਸੇ ਤਰ੍ਹਾਂ ਅਗਰ ਕਿਸੇ ਦੇ ਇੰਜਰੀ ਹੋ ਗਈ ਆ, ਸਮਝ ਲਓ ਲੈਗਸ ਵਿੱਚ ਲੋਅਰ ਪੋਰਸ਼ਨ 'ਚ ਇੰਜਰੀ ਆ ਤੇ ਅਪਰ ਬਾਡੀ ਪੋਰਸ਼ਨ ਕਰੇ, ਜੇ ਅਪਰ 'ਚ ਆ ਤਾਂ ਲੋਅਰ ਕਰੇ, ਨਹੀਂ ਤਾਂ ਖਿਡਾਰੀ ਸੈਰ ਤਾਂ ਕਰ ਹੀ ਸਕਦਾ ਫਿਰ ਯੋਗਾ ਕਰੇ ਜੋਗਿੰਗ ਕਰੇ। ਮੇਰਾ ਇੱਥੇ ਇਹ ਨਹੀਂ ਬਣਦਾ ਕਿਸੇ ਨੂੰ ਦੱਸਣਾ ਵੀ ਕੀ ਕਰੇ, ਕਿਉਂਕਿ ਖਿਡਾਰੀ ਜਿਹੜੇ ਖੇਡੇ ਨੇ ਤੇ ਉਹ ਖੁਦ ਹੀ ਬਹੁਤ ਕੁਝ ਜਾਣਦੇ ਨੇ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ। ਪਰ ਮੈਂ ਇਹ ਜ਼ਰੂਰ ਦੱਸ ਸਕਦਾ ਕਿ ਜੇ ਅਸੀਂ ਐਕਸਰਸਾਈਜ਼ ਨਹੀਂ ਕਰਾਂਗੇ ਤੇ ਸਾਨੂੰ ਇਹ ਅਲਾਮਤਾਂ ਜਿਹੜੀਆਂ ਨੇ ਅੱਜ ਨਹੀਂ ਕੱਲ੍ਹ ਟੱਕਰਦੀਆਂ ਨੇ, ਟੱਕਰਦੀਆਂ ਰਹਿਣਗੀਆਂ। ਤੇ ਮੇਰੇ ਦਿਲ ਦੀ ਖਾਸ ਇੱਛਾ ਆ ਕਿ ਪਿੱਛੇ ਜੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੇਰੇ ਨਾਲ ਦੇ ਜਿਹੜੇ ਕੁਛ ਖੇਲਦੇ ਸੀ ਉਹਨਾਂ ਦੀ ਅਕਸਮਾਤ ਬਿਨਾਂ ਕਿਸੇ ਰੀਜਨ ਦੇ ਡੈਥ ਹੋ ਗਈ, ਹਾਰਟ ਫੇਲਿਅਰ ਹੋ ਗਿਆ, ਕਿਸੇ ਨੂੰ ਬਾਈਪਾਸ ਸਰਜਰੀ ਹੋ ਗਈ, ਕਿਸੇ ਨੂੰ ਕੋਈ ਤੇ ਕਿਸੇ ਨੂੰ ਕੋਈ ਰੋਗ ਹੋਇਆ,
इस करके इन्हां तों बचण लई मैं समझदा खिडारी सरमाया हुंदा है समाज दा, और खिडारियां ने एक समाज जिहड़ा वधिया और सेहतयाब समाज आ उहनूं जन्म देना, इस करके उहनां नूं जरूरी है कि उह खेडदे रहिण तां कि समाज नूं दिशा दे सके। एडवांटेज और डिसएडवांटेज क्योंकि खिडारी अज एक्टिव स्पोर्ट्स पर्सन नहीं रहे, कितना ना कितना एज मैटर कर दी आ प्लेयर दे उत्ते। अज प्लेयर हैगे कई इधर देखो 45 ईयर 50 ईयर तो उपर हैगे रहे, ਕਿੰਨੀ ਟ੍ਰੇਨਿੰਗ ਉਹਨਾਂ ਨੂੰ ਕਰਨੀ ਚਾਹੀਦੀ ਹੈ, ਉਹਦੇ ਕੀ ਐਡਵਾਂਟੇਜਿਸ ਹੈ ਔਰ ਕੀ ਨੁਕਸਾਨ ਹੈ ਕਿ ਥੋੜਾ ਦੱਸ ਸਕਦੇ ਹੋ ਇਹਦੇ ਬਾਰੇ? ਦੇਖੋ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਬਈ ਜਿਹੜੇ ਖਿਡਾਰੀ ਐਕਟਿਵ ਸਪੋਰਟਸ ਕਰ ਚੁੱਕੇ ਨੇ, ਪ੍ਰੋਬਲਮ ਇਹ ਹੁੰਦੀ ਹੈ ਕਿ ਜਦੋਂ ਆਦਮੀ ਸਪੋਰਟਸ ਜਿੰਨਾ ਚਿਰ ਕਰਦਾ ਉਹਦਾ ਇੱਕ ਲਕਸ਼ ਹੁੰਦਾ, ਮੈਂ ਡਿਸਟ੍ਰਿਕਟ ਖੇਡਣੀ, ਮੈਂ ਨੈਸ਼ਨਲ ਖੇਡਣੀ, ਮੈਂ ਇੰਡੀਆ ਖੇਡਣਾ, ਮੈਂ ਓਲੰਪਿਕ ਖੇਡਣੀ। ਪਰ ਜਦੋਂ ਉਹ ਆਪਣਾ ਐਕਟਿਵ ਸਪੋਰਟਸ ਕਰ ਚੁੱਕਦਾ, ਜਦੋਂ ਲਕਸ਼ ਸਾਧ ਲੈਂਦਾ ਜਾਂ ਕਿਸੇ ਦਾ ਜਿੱਥੇ ਤੱਕ ਵੀ ਜਾਂਦਾ ਹੈ ਉਦੇਸ਼ ਖਤਮ ਹੋ ਜਾਂਦੇ ਆ, ਫਿਰ ਉਹ ਆਮ ਜੋਬ ਤੇ ਆ ਜਾਂਦੇ, ਫਿਰ ਚੁੱਪ ਕਰਕੇ ਬੈਠ ਜਾਂਦੇ। ਬੇਸ਼ੱਕ ਕਿ ਉਹਨਾਂ ਦਾ ਦਿਮਾਗ ਜਿਹੜਾ ਆ ਉਹ ਵੈਸੇ ਹੀ ਸੋਚ ਰਿਹਾ ਜਿਵੇਂ ਖਿਡਾਰੀ ਸੋਚਦੇ ਆ, ਮੈਂ ਤੁਹਾਨੂੰ ਫਿਰ ਉਹੀ ਗੱਲ ਕਹਿੰਗਾ ਕਿ ਲੇਕਿਨ ਕਿਤੇ ਨਾ ਕਿਤੇ ਉਹ ਕੰਫਰਟ ਜ਼ੋਨ ਚਲੇ ਜਾਂਦੇ ਆ, ਆਰਾਮ ਦੀ ਜ਼ਿੰਦਗੀ ਬਤੀਤ ਕਰਨੀ ਸ਼ੁਰੂ ਕਰ ਦਿੰਦੇ ਆ। ਜਿਹੜੇ ਟ੍ਰੇਨਿੰਗ ਸੈਸ਼ਨ ਉਹਨਾਂ ਨੇ ਪਹਿਲਾਂ ਆਪਣੇ ਐਕਟਿਵ ਸਪੋਰਟਸ ਦੇ ਦਿਨਾਂ ਚ ਲਾਏ ਸੀ ਉਹ ਲਾਉਣੇ ਬੰਦ ਕਰ ਦਿੰਦੇ ਆ, ਉਹਦੇ ਨਾਲ ਕੀ ਹੁੰਦਾ ਕਿ ਦਿੱਕਤਾਂ ਆਉਣਗੀਆਂ ਹੀ ਆਉਣਗੀਆਂ। ਜਿਵੇਂ ਤੁਸੀਂ ਕਿਹਾ ਕਿ ਹੁਣ ਕਿ ਆਦਮੀ ਆ ਕਿ ਉਹ ਸਵੇਰ ਨੂੰ ਸ਼ਿਫਟ ਲਾਉਂਦਾ ਹੈ, ਸ਼ਾਮ ਨੂੰ ਲਾਉਂਦਾ, ਉਹਦੀ ਡਿਊਟੀ ਇੰਨੀ ਜ਼ਿਆਦਾ ਹੈਕਟਿਕ ਹੈ, ਉਹ ਕੀ ਕਰੇ? ਮੈਂ ਕਹੂੰਗਾ ਕਿ ਕਿਸੇ ਵੀ ਡਿਪਾਰਟਮੈਂਟ ਵਿੱਚ ਐਸਾ ਨਹੀਂ ਹੁੰਦਾ ਕਿ ਤੁਹਾਨੂੰ ਆਪਣੇ ਵਾਸਤੇ ਇੱਕ ਘੰਟਾ ਜਾਂ 45 ਮਿੰਟ ਨਾ ਮਿਲ, ਉਹ ਐਕਸਰਸਾਈਜ਼ ਕਰ ਸਕਦਾ। ਪਰ ਜਿੱਥੋਂ ਤੱਕ ਤੁਸੀਂ ਕਿਹਾ ਵੀ ਹੁਣ ਕਿੱਦਾਂ ਦੀ ਐਕਸਰਸਾਈਜ਼ ਕਰੇ, ਦੇਖੋ ਹਰ ਖਿਡਾਰੀ ਨੂੰ ਇਹ ਗੱਲ ਪਤਾ ਕਿ ਉਹ ਕੀ ਕਰ ਸਕਦਾ। ਫਿਰ ਵੀ ਮੈਂ ਇਹ ਤਾਂ ਮੰਨਦਾ ਕਿ ਕੋਈ ਖਿਡਾਰੀ ਜਿਹੜਾ ਉਹ ਜੋਗਿੰਗ ਕਰ ਸਕਦਾ, ਜਿਮ ਕਰ ਸਕਦਾ, ਯੋਗਾ ਕਰ ਸਕਦੇ ਨੇ। ਅਸੀਂ ਕਰਨਾ ਇਸ ਲਈ ਇਹ ਸਾਰਾ ਕੁਝ ਤਾਂ ਕਿ ਸਾਡੀਆਂ ਕੈਲਰੀਜ਼ ਬਰਨ ਹੋਣ, ਸਾਡੀ ਬਲੱਡ ਸਰਕੂਲੇਸ਼ਨ ਜਿਹੜਾ ਉਹ ਤੇਜ਼ ਚੱਲੇ, ਆਕਸੀਜਨ ਸਾਨੂੰ ਵਧੇਰੇ ਮਿਲੇ, ਔਰ ਤਾਂ ਕਿ ਅਸੀਂ ਜਿਹੜਾ ਆਪਣੀ ਬਾਡੀ ਨੂੰ ਫਿੱਟ ਰੱਖ ਸਕੀਏ। ਇਸ ਕਰਕੇ ਮੈਂ ਸਮਝਦਾ ਕਿ ਉਹ ਕਿਸੇ ਤਰ੍ਹਾਂ ਦਾ ਵੀ ਇਹਨਾਂ 'ਚੋਂ ਕੋਈ ਸ਼ਡਿਊਲ ਵੀ ਜਿਹੜਾ ਹੈ ਅਪਣਾਉਣ ਤਾਂ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਠੀਕ ਰਹਿ ਸਕੇ। ਭਾਜੀ ਤੁਹਾਨੂੰ ਤਾਂ ਅਸੀਂ ਗਰਾਊਂਡ ਦੇ ਵਿੱਚ ਇੰਨੀ ਕੁ ਟ੍ਰੇਨਿੰਗ ਕਰਦੇ ਵੇਖਿਆ, ਮੈਂ ਖੁਦ ਕਈ ਵਾਰੀ ਹੈਰਾਨ ਹੁੰਦਾ ਵੀ ਤੁਸੀਂ ਦੇਖੋ ਮਤਲਬ ਇਸ ਏਜ ਦੇ ਵਿੱਚ ਵੀ ਇੰਨੀ ਟ੍ਰੇਨਿੰਗ ਕਰਦੇ ਹੈਗੇ ਹੋ, ਸ਼ਾਮ ਨੂੰ ਸਵੇਰੇ ਵੀ ਸ਼ਾਮ ਬੜੀ ਅੱਛੀ ਟ੍ਰੇਨਿੰਗ, ਔਰ ਇੰਨੀ ਟ੍ਰੇਨਿੰਗ ਕਰਕੇ ਜਾਂਦੇ, ਮੇਰੀ ਹੈਰਾਨਗੀ ਇੱਥੇ ਹੋ ਜਾਂਦੀ ਕਿ ਉਨੀ ਹੀ ਟ੍ਰੇਨਿੰਗ ਬਾਕੀ ਖਿਡਾਰੀਆਂ ਲਈ ਵੀ ਜ਼ਰੂਰੀ ਹੈ ਕਿ ਕਿਤੇ ਨਾ ਕਿਤੇ ਇਹ 'ਚ ਡਿਫਰ ਮੈਟਰ ਕਰਦਾ ਵੀ ਹਾਂ ਆਪਣੇ ਆਪਣੇ ਅਕੋਰਡਿੰਗਲੀ ਸਾਨੂੰ ਕਰ ਲੈਣੀ ਚਾਹੀਦੀ ਹੈ? ਬੇਸ਼ੱਕ ਇੱਕ ਇੰਡੀਵਿਜੁਅਲ ਮਾਮਲਾ ਹੈ। ਹਾਂਜੀ, ਕਿਉਂਕਿ ਹਰ ਆਦਮੀ ਦੀਆਂ ਸਥਿਤੀਆਂ ਵੱਖਰੀਆਂ ਨੇ, ਹਰ ਆਦਮੀ ਦਾ ਜਿਹੜਾ ਉਹ ਸਰਕਮਸਟਾਂਸਿਸ ਵੱਖਰੇ ਨੇ, ਕੰਡੀਸ਼ਨ ਲਾਈਫ ਦੀਆਂ ਵੱਖਰੀਆਂ ਨੇ, ਫਿਜ਼ੀਕਲ ਕੰਡੀਸ਼ਨ ਵੱਖਰੀਆਂ ਨੇ। ਹੋ ਸਕਦਾ ਕਿ ਕੋਈ ਸਾਡੇ ਵਿੱਚੋਂ ਕਈ ਤਰ੍ਹਾਂ ਦੇ ਕੋਈ ਪ੍ਰੋਬਲਮ ਵੀ ਹੋਣ ਸਿਹਤ ਦੀਆਂ ਵੀ, ਇਸ ਕਰਕੇ ਉਹਨਾਂ ਨੂੰ ਆਪਣੀ ਸਿਹਤ ਨੂੰ ਦੇਖਦੇ ਹੋਏ, ਮੈਡੀਕਲ ਏਡ ਨਾਲ ਲੈਂਦੇ ਹੋਏ ਐਕਸਰਸਾਈਜ਼ ਨਹੀਂ ਛੱਡਣੀ ਚਾਹੀਦੀ। ਮੈਂ ਸਮਝਦਾ ਕਿ ਜਿਹੜੀ ਸਪੋਰਟਸ ਹੈ, ਸਪੋਰਟਸ ਖਿਡਾਰੀ ਦੀਆਂ ਜੜ੍ਹਾਂ ਹੁੰਦੀਆਂ, ਔਰ ਜਿੰਨੀਆਂ ਜ਼ਿਆਦਾ ਉਹ ਆਪਣੀਆਂ ਜੜ੍ਹਾਂ ਨੂੰ ਪਾਣੀ ਦਊਗਾ, ਯਾਨੀ ਖੇਲੂਗਾ, ਸਪੋਰਟਸ ਦੇ ਨਾਲ ਜੁੜਿਆ ਰਹੂਗਾ, ਉਨਾ ਹੀ ਉਹਦੇ ਅੰਦਰਲਾ ਖਿਡਾਰੀ ਤੱਤਵ ਜਿਹੜਾ ਉਹ ਜਾਗਰਤ ਰਹਿੰਦਾ। ਨਹੀਂ ਤਾਂ ਸਾਨੂੰ ਅਗਰ ਅਸੀਂ ਪੈਂਟ ਕਮੀਜ਼ੇ ਪਾ ਕੇ ਤੁਰੇ ਫਿਰੀਏ ਤੇ ਇਦਾਂ ਲੱਗਦਾ ਜਿਵੇਂ ਆਮ ਨਾਰਮਲ ਬੰਦੇ। ਹਾਂਜੀ, ਸਪੋਰਟਸਮੈਨ ਜਦੋਂ ਕਿੱਟ ਪਾ ਕੇ ਆਉਂਦਾ ਉਹਨੂੰ ਉਦੋਂ ਪਤਾ ਲੱਗਦਾ ਮੈਂ ਪਲੇਅਰ ਹਾਂ। ਇਸ ਕਰਕੇ ਮੈਂ ਸਮਝਦਾ ਮੈਂ ਅਗਰ ਸਵੇਰੇ ਵੀ ਆਉਣਾ ਜਾਂ ਸ਼ਾਮ ਨੂੰ ਵੀ ਆਉਣਾ, ਮੇਰਾ ਇੱਕੋ ਹੀ ਹੁੰਦਾ ਕਿ ਮੈਂ ਆਪਣੇ ਖਿਡਾਰੀ ਹੋਣ ਨੂੰ ਕਦੀ ਨਾ ਭੁੱਲਾਂ। ਜਦੋਂ ਅਸੀਂ ਆਪਣੇ ਖਿਡਾਰੀ ਹੋਣ ਨੂੰ ਭੁੱਲਣਾ ਸ਼ੁਰੂ ਕਰ ਦਿੰਦੇ ਹਾਂ, ਫਿਰ ਅਸੀਂ ਇਹ ਉਹਦੀ ਖੇਡ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਚੀਜ਼ਾਂ ਨੂੰ ਭੁੱਲ ਜਾਂਦੇ ਹਾਂ। ਔਰ ਮੈਂ ਕਈ ਥਾਂ ਤੇ ਅਕਸਰ ਗੱਲ ਕਰਦਾ ਕਿ ਜਿਹੜਾ ਇੱਕ ਖਿਡਾਰੀ ਆ, ਜਿਹੜਾ ਇੱਕ ਇਨਸਾਨ ਹੈ, ਉਹਦਾ ਸਭ ਤੋਂ ਮੁੱਢਲਾ ਜੋ ਅਧਿਕਾਰ ਆ ਉਹ ਖੇਡ। ਇਸ ਕਰਕੇ ਜਦੋਂ ਉਹਨੂੰ ਬੱਚਾ ਜੰਮਦਾ ਆ, ਉਹਦੇ ਰਿਸ਼ਤੇਦਾਰ, ਉਹਦੇ ਮਾਂ ਬਾਪ ਉਹਦੇ ਲਈ ਖਿਲਾਉਣਾ ਹੀ ਲੈ ਕੇ ਆਉਂਦੇ ਆ, ਕਦੀ ਕਿਤਾਬਾਂ ਜਾਂ ਕੋਈ ਹੋਰ ਚੀਜ਼ ਨਹੀਂ ਉਹਦੇ ਲਈ ਲੈ ਕੇ ਆਉਂਦੇ, ਕਿਉਂਕਿ ਸਾਡਾ ਮੁੱਢਲਾ ਜਿਹੜਾ ਅਧਿਕਾਰ ਆ ਉਹ ਖੇਡ। ਇਸ ਕਰਕੇ ਮੈਂ ਇਹ ਕਹੂੰਗਾ ਕਿ ਉਹ ਜਿਹੜੇ ਖਿਡਾਰੀ ਨੇ ਚਾਹੇ ਆਪਣੇ ਮੁਤਾਬਕ, ਆਪਣੀ ਕੰਡੀਸ਼ਨ ਦੇ ਮੁਤਾਬਕ ਕੋਈ ਐਕਸਰਸਾਈਜ਼ ਦਾ ਜ਼ਰੂਰ ਕਰਨ, ਪਰ ਆਪਣੀ ਬਾਡੀ ਨੂੰ ਫਿੱਟ ਰੱਖਣ ਲਈ ਡੇਲੀ ਜਿਹੜੀ ਆ ਉਹ ਐਕਸਰਸਾਈਜ਼ ਦਾ ਇਸਤੇਮਾਲ ਕਰਨ, ਤਾਂ ਹੀ ਉਹ ਫਿੱਟ ਰਹਿ ਸਕਦੇ, ਮੈਨੂੰ ਇੱਦਾਂ ਲੱਗਦਾ। ਭਾਜੀ ਤੁਸੀਂ ਥੋੜ੍ਹੀ ਦੇਰ ਪਹਿਲਾਂ ਜ਼ਿਕਰ ਕੀਤਾ ਵੀ ਖਿਡਾਰੀ ਜਿੱਦਾਂ ਕਈਆਂ ਨੂੰ ਇੰਜਰੀ ਹੋ ਜਾਂਦੀ, ਮੈਂ ਉਹਦੇ ਨਾਲ ਹੀ ਰਿਲੇਟਡ ਇੱਕ ਕੁਐਸਚਨ ਤੁਹਾਨੂੰ ਕਰਨਾ ਸੀ। ਤੁਹਾਡੇ ਨਾਲ ਦੇ ਖੇਡਦੇ ਬਹੁਤ ਸਾਰੇ ਖਿਡਾਰੀ ਇੱਦਾਂ ਦੇ ਸੀਗੇ, ਕਈਆਂ ਨੂੰ ਗਰਾਊਂਡ 'ਚ ਦੇਖੋ ਇੰਜਰੀ ਹੋਣੀ ਨੈਚੁਰਲ ਆ, ਨੈਚੁਰਲ ਹੋ ਜਾਂਦੀ, ਕਈਆਂ ਨੂੰ ਨੀ ਇੰਜਰੀ ਹੋਈ ਆ, ਕਿਸੇ ਨੂੰ ਕਾਫ ਇੰਜਰੀ ਆ ਜਾਂ ਐਂਕਲ ਦੀ ਇੰਜਰੀ ਹੋ ਜਾਂਦੀ, ਔਰ ਕਈ ਵਾਰੀ ਉਹ ਸਵੀਅਰ ਹੋ ਜਾਂਦੀ।
खिडारी उस वेले थोड़ा बहुत खेडन तो बाद की हुंदा खिडारी छड जांदे आ, फिर उस तो बाद ग्राउंडा नाल जुड़दे नहीं। जिदा हुण तुसीं उन्हां बारे दस्सिया वी खिडारियां दी सेहत दे उत्ते हैल्थ इशूज आउंदे आ, क्यों छड जांदे आ, की रीजन आ, कोई मोटीवेशन उन्हां नूं मिलदी नहीं हैगी, और जे ग्राउंड च जुड़ना आ ते उन्हां नूं फिर थोड़ा बहुत की करना चाहिए, थोड़ा सानूं इहदे बारे दस्सो। देखो कोई भी खेड लै लो, खेड च जिहड़ियां सट्टां चोटां ने ਉਹ ਤੇ ਕਹਿੰਦੇ ਆ ਵੀ ਸਾਡੇ ਟਾਈਮ ਇਹ ਹੁੰਦਾ ਸੀ ਵੀ ਖੇਡ ਤੇ ਖਿਡਾਰੀ ਦੀ ਸੱਟ ਜਿਹੜੀਆਂ ਸੱਟਾਂ ਚੋਟਾਂ ਨੇ ਇਹਦੇ ਖਿਡਾਰੀ ਦੀਆਂ ਪ੍ਰੋਪਰਟੀਆਂ ਹੁੰਦੀਆਂ, ਜਾਇਦਾਦਾਂ ਨੇ। ਸੱਟਾਂ ਚੋਟਾਂ ਹਰ ਖਿਡਾਰੀ ਨੂੰ ਲੱਗਦੀਆਂ ਜਦੋਂ ਖੇਡਦਾ, ਕਿਉਂਕਿ ਗੇਮ ਦੇ ਵਿੱਚ ਇਹ ਲੱਗਣੀਆਂ ਸੁਭਾਵਿਕ ਨੇ, ਪਰ ਇਹਨਾਂ ਤੋਂ ਠੀਕ ਹੋਣਾ ਜਿਹੜਾ ਆ ਉਹ ਇੱਕ ਵੱਖਰੀ ਚੀਜ਼। ਜਿਵੇਂ ਮੈਂ ਤੁਹਾਨੂੰ ਆਪਣੇ ਬਾਰੇ ਦੱਸਦਾ ਵੀ ਮੇਰੇ ਇਹ ਸੱਜੀ ਜਿਹੜਾ ਨੀ ਆ ਉਹਦਾ ਵੀ ਓਪਰੇਸ਼ਨ ਹੋ ਚੁੱਕਾ, ਗੋਡੇ ਦੀ ਇੰਜਰੀ ਹੋ ਚੁੱਕੀ, ਮੇਰੇ ਵੀ ਨੀ ਇੰਜਰੀ ਹੋਈ ਆ, ਓਪਰੇਸ਼ਨ ਤੋਂ ਬਾਅਦ ਠੀਕ ਹੋ ਗਈ। ਲੇਕਿਨ ਮੈਂ ਸਮਝਦਾ ਕਈ ਸਾਡੇ ਖਿਡਾਰੀ ਏਦਾਂ ਨੇ ਕਿ ਉਹਨਾਂ ਦੇ ਜਦੋਂ ਇੰਜਰੀ ਹੋਈ ਆ ਉਹ ਦਿਮਾਗੀ ਤੌਰ ਤੇ ਜ਼ਿਆਦਾ ਉਸ ਚੀਜ਼ ਨੂੰ ਲੈ ਗਏ, ਔਰ ਉਹਨਾਂ ਨੇ ਉਹਦੇ ਉੱਤੇ ਉਹਨੂੰ ਫਿੱਟ ਕਰਨ ਵੱਲ ਘੱਟ ਤੇ ਜ਼ਿਆਦਾਤਰ ਇਹੀ ਧਿਆਨ ਕੀਤਾ ਕਿ ਮੈਂ ਸ਼ਾਇਦ ਹੁਣ ਠੀਕ ਹੀ ਨਹੀਂ ਹੋ ਸਕਦਾ, ਇਸ ਕਰਕੇ ਵੀ ਉਹ ਛੱਡ ਗਏ ਨੇ। ਮੈਂ ਸਮਝਦਾ ਖਿਡਾਰੀ ਵਿੱਚ ਇੱਕ ਖਾਸ ਤਰ੍ਹਾਂ ਦੀ ਤਾਕਤ ਹੁੰਦੀ ਆ, ਉਹਦੇ ਦਿਮਾਗ ਵਿੱਚ ਉਹਦੇ ਵਿਲ ਪਾਵਰ ਚ ਉਹਦਾ ਮਾਇੰਡ ਜ਼ਿਆਦਾ ਮੇਕਅਪ ਹੁੰਦਾ, ਇਸ ਕਰਕੇ ਉਹ ਛੇਤੀ ਠੀਕ ਹੋ ਸਕਦਾ। ਮੈਂ ਆਪਣੀ ਗੱਲ ਤੁਹਾਨੂੰ ਦੱਸੀ ਆ ਕਿ ਮੈਂ ਇੰਜਰੀ ਤੋਂ ਬਾਅਦ ਠੀਕ ਹੋਇਆ, ਔਰ ਮੈਂ ਇਹ ਵੀ ਸਮਝਦਾ ਕਿ ਇਹਦੀ ਇੰਪੋਰਟੈਂਸ ਕੀ ਹੈ। ਜਦੋਂ ਤੁਸੀਂ ਐਕਸਰਸਾਈਜ਼ ਛੱਡ ਦਿੰਦੇ ਹੋ ਫਿਰ ਤੁਹਾਡੀ ਬਾਡੀ ਜਿਹੜੀ ਆ ਉਹਦੇ ਮਸਲ, ਤੁਹਾਡਾ ਮਾਇੰਡ, ਤੁਹਾਡਾ ਬਾਡੀ ਮਾਇੰਡ ਕੰਬੀਨੇਸ਼ਨ ਜਿਹੜਾ ਆ ਉਹ ਇੰਨਾ ਢਿੱਲਾ ਹੋ ਜਾਂਦਾ ਆ ਕਿ ਤੁਸੀਂ ਫਿਰ ਇੱਕ ਆਮ ਸਧਾਰਨ ਬੰਦੇ ਤੋਂ ਵੀ ਥੱਲੇ ਦੇ ਮਹਿਸੂਸ ਕਰੋਗੇ। ਪਰ ਜਦੋਂ ਤੁਸੀਂ ਖੇਡਦੇ ਹੋ ਦੁਬਾਰਾ ਐਕਸਰਸਾਈਜ਼ ਫਿਰ ਕਰਦੇ ਹੋ, ਤੁਹਾਡੀ ਬਾਡੀ ਮਾਇੰਡ ਕੰਬੀਨੇਸ਼ਨ ਹੁੰਦਾ, ਟਿਊਨਡ ਹੁੰਦੇ ਆ ਮਸਲ, ਤੁਸੀਂ ਆਪ ਹੀ ਦੇਖੋਗੇ ਤੁਹਾਡਾ ਕੌਨਫੀਡੈਂਸ ਲੈਵਲ ਜਿਹੜਾ ਉਹ ਜ਼ਿਆਦਾ ਹੋ ਜਾਂਦਾ। ਇਸ ਕਰਕੇ ਮੈਂ ਸਮਝਦਾ ਇੰਜਰੀਆਂ ਬੇਸ਼ੱਕ ਕਿਸੇ ਖਿਡਾਰੀਆਂ ਨੂੰ ਹੋਈਆਂ ਵੀ ਨੇ, ਉਹ ਇਹਨਾਂ ਨੂੰ ਜਿੰਨੀਆਂ ਵੀ ਇੰਜਰੀਆਂ ਹੋਈਆਂ ਆ ਉਹਨਾਂ ਨੂੰ ਅਗਰ ਆਹਿਸਤਾ ਆਹਿਸਤਾ ਇਹ ਦੁਬਾਰਾ ਠੀਕ ਕਰਨਾ ਚਾਹੁੰਦੇ ਆ ਤੇ ਗਰਾਊਂਡ ਦਾ ਹੀ ਸਹਾਰਾ ਲੈਣ, ਹੋਰ ਕੋਈ ਚੀਜ਼ ਨਹੀਂ। ਡਾਕਟਰ ਨੀ ਠੀਕ ਕਰ ਸਕਦੇ ਕਿਸੇ ਨੂੰ, ਬੰਦੇ ਨੇ ਖੁਦ ਆਪਣੇ ਆਪ ਨੂੰ ਆਪੇ ਠੀਕ ਕਰਨਾ। ਅੱਜ ਭਾਜੀ ਆਪਾਂ ਦੇਖ ਹੀ ਰਹੇ ਹਾਂ ਪੂਰੇ ਵਰਲਡ ਦੇ ਵਿੱਚ ਕੋਵਿਡ ਦੀ ਇੱਕ ਸਿਚੁਏਸ਼ਨ ਏਦਾਂ ਦੀ ਬਣੀ ਹੋਈ ਆ ਵੀ ਬੜੀ ਪੈਂਡੇਮਿਕ ਸਿਚੁਏਸ਼ਨ ਹੈਗੀ ਆ, ਤੇ ਫਿਜ਼ੀਕਲ ਐਕਟੀਵਿਟੀ ਦਾ ਰੋਲ ਤੁਸੀਂ ਸਾਨੂੰ ਦੱਸਿਆ ਹੈਗਾ ਆ। ਮੈਂ ਫਿਰ ਵੀ ਜਾਣੂਗਾ ਵੀ ਇਸ ਕੋਵਿਡ ਦੀ ਸਿਚੁਏਸ਼ਨ ਦੇ ਵਿੱਚ ਸਾਡੇ ਸਾਰੇ ਮਤਲਬ ਜਿੱਦਾਂ ਆਪਾਂ ਖਿਡਾਰੀ ਤੌਰ ਤੇ ਗੱਲ ਕਰਦੇ ਹੈਗੇ ਆ, ਫਿਜ਼ੀਕਲ ਐਕਟੀਵਿਟੀ ਘਰ ਬੈਠਿਆਂ ਵੀ ਕਰਦੇ ਰਹਿਣਾ ਚਾਹੀਦਾ ਔਰ ਗਰਾਊਂਡ ਦੇ ਵਿੱਚ ਵੀ। ਇਹਦੀ ਇੰਪੋਰਟੈਂਸ ਵੀ ਤੁਸੀਂ ਸਾਡੇ ਨਾਲ ਸ਼ੇਅਰ ਕੀਤੀ, ਐਡਵਾਂਟੇਜਸ ਵੀ ਦੱਸੇ, ਡਿਸਐਡਵਾਂਟੇਜ ਵੀ ਦੱਸੇ। ਮੈਂ ਫਿਰ ਇਹੀ ਗੱਲ ਕਹੂੰਗਾ ਵੀ ਤੁਹਾਡੇ ਵੱਲੋਂ ਇੱਕ ਲਾਸਟ ਜਾਂਦੇ ਹੋਏ ਇੱਕ ਛੋਟਾ ਜਿਹਾ ਮੈਸੇਜ ਫਿਰ ਵੀ ਤੁਸੀਂ ਆਪਣੇ ਵੱਲੋਂ ਖਿਡਾਰੀਆਂ ਨੂੰ ਜ਼ਰੂਰ ਕਹੋ ਵੀ ਅਸੀਂ ਵੀ ਰਿਕੁਐਸਟ ਜ਼ਰੂਰ ਕਰਾਂਗੇ ਵੀ ਗਰਾਊਂਡ ਦੇ ਨਾਲ ਵੱਧ ਤੋਂ ਵੱਧ ਜੁੜੋ, ਉਹ ਇੱਕ ਮੈਸੇਜ ਤੁਹਾਨੂੰ ਜ਼ਰੂਰ ਦੇ। ਦੇਖੋ ਜੀ ਮੇਰੇ ਨਾਲ ਖੇਡੇ ਹੋਏ ਪਲੇਅਰ ਜਿਹਨਾਂ ਨਾਲ ਮੈਂ ਖੇਡਿਆ ਆ ਬਹੁਤ ਤਕੜੇ ਓਲੰਪੀਅਨ, ਵੱਡੇ ਵੱਡੇ ਖਿਡਾਰੀਆਂ ਨਾਲ ਮੈਨੂੰ ਖੇਡਣ ਦਾ ਮੌਕਾ ਮਿਲਿਆ, ਤੇ ਪਰ ਮੈਂ ਦੇਖਦਾ ਹਾਂ ਕਿ ਜਿਹੜੇ ਖੇਡ ਚੁੱਕੇ ਨੇ ਉਹ ਜਦੋਂ ਹਟ ਗਏ ਨੇ ਤੇ ਮੈਨੂੰ ਫੀਲ ਹੁੰਦਾ ਕਿ ਉਹਨਾਂ ਦੀ ਸਿਹਤ ਵੀ ਠੀਕ ਰਹੇ ਔਰ ਆਮ ਇੱਕ ਨੋਰਮਲ ਇਨਸਾਨ ਵੀ ਠੀਕ ਰਹੇ। ਇਸ ਕਰਕੇ ਮੈਂ ਸਾਰਿਆਂ ਨੂੰ ਹੀ ਇਹ ਕਹੂੰਗਾ ਕਿ ਇਹ ਖੇਡ ਜਿਹੜੀ ਆ ਇਹਨੂੰ ਆਪਣੀ ਜ਼ਿੰਦਗੀ 'ਚ ਕਦੀ ਵੀ ਗੁੰਮ ਨਾ ਹੋਣ ਦਿਓ, ਇਹਨੂੰ ਆਪਣੀ ਜ਼ਿੰਦਗੀ 'ਚੋਂ ਕਦੀ ਜਾਣ ਨਾ ਦਿਓ, ਔਰ ਖਾਸ ਕਰਕੇ ਅੱਜ ਇਹ ਕੋਵਿਡ ਦਾ ਜਿਹੜਾ ਇਸ ਵੇਲੇ ਦੌਰ ਚੱਲ ਰਿਹਾ ਇਹਦੇ ਵਿੱਚ ਇਨਸਾਨ ਨੇ ਸਰੀਰ ਪਹਿਲਾਂ ਠੀਕ ਕਰਨਾ ਫਿਰ ਉਹਦਾ ਮਨ ਠੀਕ ਹੋਊਗਾ, ਔਰ ਜਿਹੜਾ ਸਾਡਾ ਮਨ ਆ ਉਹ ਇਸ ਵੇਲੇ ਸਰੀਰ ਦੀ ਕਮਜ਼ੋਰੀ ਕਰਕੇ ਹੀ, ਇਮਿਊਨ ਸਿਸਟਮ ਦੀ ਕਮਜ਼ੋਰੀ ਕਰਕੇ ਇੰਨਾ ਮਾੜਾ ਔਰ ਕਮਜ਼ੋਰ ਹੋ ਚੁੱਕਾ, ਉਹਦੇ ਹਾਲਾਤ ਸਾਨੂੰ ਸਾਰਿਆਂ ਨੂੰ ਨਜ਼ਰ ਆ ਰਹੇ ਆ। ਅਸੀਂ ਇੱਕ ਡਰ ਔਰ ਖੌਫ ਨੂੰ ਇੰਨਾ ਦਿਮਾਗ ਤੇ ਰੱਖ ਕੇ ਚੱਲ ਰਹੇ ਹਾਂ, ਉਸ ਡਰ ਖੌਫ ਨਾਲ ਹੀ ਮੈਨੂੰ ਲੱਗਦਾ ਕਿ 80% ਜਿਹੜੇ ਅਸੀਂ ਲੋਕ ਹੈ ਉਹ ਬਿਮਾਰੀ ਦਾ ਸ਼ਿਕਾਰ ਵੀ ਹੋ ਰਹੇ ਹਾਂ ਤੇ ਉਹਦੇ ਇਫੈਕਟ ਵੀ ਝੇਲ ਰਹੇ ਹਾਂ। ਮੇਰਾ ਖਿਆਲ ਹੈ ਕਿ ਅਗਰ ਅਸੀਂ ਇਹ ਗਰਾਊਂਡਾਂ ਦਾ ਆਸਰਾ ਲਈਏ, ਆਪਣੇ ਆਪ ਨੂੰ ਫਿੱਟ ਕਰੀਏ, ਸਾਡਾ ਬਾਡੀ ਅਗਰ ਫਿੱਟ ਆ ਤਾਂ ਮਾਇੰਡ ਵੀ ਫਿੱਟ ਹੋਏਗਾ, ਤੇ ਮੈਨੂੰ ਲੱਗਦਾ ਅਸੀਂ ਇਸ ਨੂੰ ਬੈਲੈਂਸ ਚ ਰੱਖ ਕੇ ਜ਼ਿੰਦਗੀ ਬਤੀਤ ਕਰਕੇ ਇਸ ਰੋਗਾਂ ਦੇ ਇਸ ਸਿਸਟਮ ਤੋਂ ਵੀ ਨਿਕਲ ਸਕਦੇ ਹਾਂ ਔਰ ਆਪਣੀ ਸਿਹਤ ਵੀ ਜਿਹੜੀ ਆ ਉਹਨੂੰ ਮੁੜ ਕੇ ਠੀਕ ਕਰਕੇ ਤੇ ਆਪਣਾ ਜੀਵਨ ਸੋਹਣਾ ਕਰ ਸਕਦੇ। ਬਹੁਤ ਅੱਛੇ ਭਾਜੀ, ਬਹੁਤ ਅੱਛਾ ਲੱਗਾ ਔਰ ਮੈਂ ਸਮਝਦਾ ਵੀ ਇੱਕ ਇੰਨੀ ਅੱਛੀ ਇਨਫੋਰਮੇਸ਼ਨ ਅੱਜ ਜਿਹੜੀ ਹੈਗੀ ਆ ਉਹ ਪਾਸ ਕੀਤੀ ਗਈ ਆ, ਔਰ ਮੈਂ ਆਪਣੇ ਸਾਰੇ ਦੋਸਤਾਂ ਨੂੰ ਦੱਸਣਾ ਚਾਹੂੰਗਾ ਵੀ ਅੱਜ ਦੀ ਜਿਹੜੀ ਇਨਫੋਰਮੇਸ਼ਨ ਆ ਇਹ ਸਾਡੇ ਲਾਈਫ ਦੇ ਵਿੱਚ, ਸਾਡੇ ਫਿਊਚਰ ਦੇ ਵਿੱਚ ਬਹੁਤ ਅੱਗੇ ਕੰਮ ਆਉਣ ਵਾਲੀ ਹੈਗੀ ਆ। ਜਿੱਦਾਂ ਭਾਈ ਨੇ ਗੁਜ਼ਾਰਿਸ਼ ਕੀਤੀ ਹੈਗੀ ਆ ਇਹਦਾ ਬਹੁਤ ਐਡਵਾਂਟੇਜ ਹੈਗਾ ਆ ਫਿਜ਼ੀਕਲ ਵਰਕ ਦਾ, ਸਪੈਸ਼ਲੀ ਸਾਡੇ ਸਾਰੇ ਖਿਡਾਰੀ ਵੀਰਾਂ ਨੂੰ ਵੀ ਗਰਾਊਂਡ 'ਚ ਆਓ ਔਰ ਇਸ ਟ੍ਰੇਨਿੰਗ ਨੂੰ ਕਦੀ ਵੀ ਨਾ ਛੱਡੋ, ਭਾਵੇਂ ਅੱਜ ਅਸੀਂ ਐਕਟਿਵ ਸਪੋਰਟਸ ਪਰਸਨ ਨਹੀਂ ਵੀ ਹੈਗੇ, ਬਟ ਇਸ ਚੀਜ਼ ਨੂੰ ਹਮੇਸ਼ਾ ਆਪਣੀ ਲਾਈਫ ਦੇ ਵਿੱਚ ਇੱਕ ਡਾਇਟ ਦੇ ਵਾਈਜ਼ ਮੰਨ ਕੇ ਚੱਲੀਏ ਵੀ ਅਸੀਂ ਸਾਡੀ ਫਿਜ਼ੀਕਲ ਟ੍ਰੇਨਿੰਗ ਕਿੰਨੀ ਜ਼ਰੂਰੀ ਹੈਗੀ ਹੈ। ਸੋ ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।